ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਆਪਾਂ ਵੀ ਦੋ ਜਣੇ ਘੈਂਟ ਵਾਂ ਅਤੇ ਅੱਜ ਸਾਡੇ ਕੋਲ ਆਏ ਸੀਗੇ ਮਨਵੀਰ ਭਾਅ ਜੀ ਅਤੇ ਪਵਿੱਤਰ ਸਿੰਘ ਜੀ। ਅਤੇ ਕਿਉਂ ਆਏ ਸੀਗੇ? ਕਿਉਂਕਿ ਜਿਹੜਾ ਅਸੀਂ ਗਿਫਟ ਕੱਢਣੇ ਸੀਗੇ ਦਿਵਾਲੀ ਦੇ ਮੌਕੇ 'ਤੇ, ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਅਤੇ ਉਹ ਅਸੀਂ ਕੱਢ ਲਏ ਆ ਅਤੇ ਦੋ ਲੱਕੀ ਜਿਹੜੇ ਵਿਨਰ ਆ ਭਾਅ ਜੀ ਦੇ ਹੱਥ ਵਿੱਚ ਆ, ਪਰਚੀਆਂ ਮੇਰੇ ਕੋਲ ਆ। ਅਤੇ ਹੁਣ ਭਾਅ ਜੀ ਦਾ ਇਰਾਦਾ ਸੀਗਾ ਕਿ ਕਾਲ ਕਰਦੇ ਆ ਪਹਿਲਾਂ ਉਹਨਾਂ ਨੂੰ ਹੁਣੇ, ਹੈਨਾ ਭਾਅ ਜੀ? ਨਾਲੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਦੀਵਾਲੀ ਦੀ, ਤੇ ਨਾਲੇ ਉਹਨਾਂ ਨੂੰ ਜਿਹੜੇ ਗਿਫਟਾਂ ਬਾਰੇ ਦੱਸ ਦਿੱਤੇ, ਤੁਹਾਡੇ ਗਿਫਟ ਨਿਕਲੇ ਆ, ਗਿਫਟ ਨਿਕਲੇ ਆ, ਆਪਾਂ ਬਹੁਤ ਹੀ ਜਲਦੀ ਘਰੇ ਜਾ ਕੇ ਉਹਨਾਂ ਨੂੰ ਦੇ ਕੇ ਆਵਾਂਗੇ ਗਿਫਟ, ਤੇ ਉਸ ਚੀਜ਼ ਦਾ ਵਲੌਗ ਬਣਾਉਂਗੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ? ਬਿਲਕੁਲ ਬਿਲਕੁਲ, ਬਹੁਤ ਧੰਨਵਾਦ। ਅੱਛਾ ਲਓ ਜੀ, ਪਵਿੱਤਰ ਅਤੇ ਭਾਅ ਜੀ ਮਨਵੀਰ ਜੀ ਅਤੇ ਭੈਣ ਜੀ। ਮੈਂ ਅਸਲ 'ਚ ਨਾ ਪਤਾ ਕਨਫਿਊਜ਼ਨ ਬੜੀ ਆ, ਅਸਲ 'ਚ ਕਨਫਿਊਜ਼ਨ ਪਤਾ ਕਾਹਦੀ ਆ? ਭਾਅ ਜੀ ਨੂੰ ਮੈਂ ਭਾਅ ਜੀ ਕਹੀ ਜਾਂਦਾ ਵਾਂ, ਇਹਨਾਂ ਨੂੰ ਮੈਂ ਆਂਟੀ ਕਹੀ ਜਾਂਦਾ ਵਾਂ, ਹੈ ਨਾ? ਅਤੇ ਪਵਿੱਤਰ ਮੈਨੂੰ ਭਾਅ ਜੀ ਕਹੀ ਜਾਂਦਾ, ਸਮਝ ਨਹੀਂ ਆਉਂਦੀ ਵੀ ਕੀ ਬਣ ਰਿਹਾ। ਆਹੋ, ਅਤੇ ਹੁਣ ਭਾਅ ਜੀ ਹੁਣੇ ਆਏ ਆ ਸਾਡੇ ਕੋਲ, ਅਨਮੋਲ ਵੀ ਇੱਥੇ, ਮੰਮੀ ਵੀ ਇੱਥੇ ਹੀ ਆ, ਅਤੇ ਚਾਹ ਪਾਣੀ ਪੀਣੀ ਆ, ਅਤੇ ਅੱਜ ਤਿਆਰੀ ਪਤਾ ਕਾਹਦੀ ਚੱਲਣੀ, ਕਾਹਦੀ ਭਲਾ ਤਿਆਰੀ ਅੱਜ? ਹੈਲੋ, ਸਤਿ ਸ਼੍ਰੀ ਅਕਾਲ ਜੀ, ਬਲਜਿੰਦਰ ਕੌਰ ਜੀ ਬੋਲ ਰਹੇ? ਭੈਣ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਗਿਫਟ ਨਿਕਲਿਆ ਜੀ ਨੱਤ ਟੀਵੀ 'ਤੇ, ਤੁਸੀਂ ਜਿਹੜਾ ਫਾਰਮ ਫਿਲ ਕੀਤਾ ਸੀ। ਲਓ ਜੀ, ਇੱਕ ਤਾਂ ਗਿਫਟ ਭਾਅ ਜੀ ਹੁਣਾਂ ਦੇ ਲਾਗੋ ਬਿਲਕੁਲ ਨਿਕਲਿਆ। ਦੇਖੋ ਜੀ, ਗਿਫਟ ਜਿਹੜਾ ਵਾ ਇਹ ਕਿਸੇ ਦਾ ਵੀ ਨਿਕਲ ਸਕਦਾ, ਪਵਿੱਤਰ ਚੱਲਿਆ, ਪਵਿੱਤਰ ਨੂੰ ਬਹੁਤੀ ਗਾਲੀ ਜਾਣ, ਕੀ ਪੜਨ ਲਿਆ? ਇੱਕ ਇੱਕ ਲੱਖ ਦੇ ਨਾਮ ਮਿਲੇ ਨੇ ਕੱਲ ਇੱਥੇ, ਇੱਕ ਇੱਕ ਲੱਖ ਦੇ। ਹੋਰ ਕੀ? ਗਾਲਾਂ ਪੈਣੀਆਂ, ਸੱਚੀ ਪੈਣੀਆਂ ਭਾਅ ਜੀ ਨੂੰ, ਅੱਜ ਅਸਲ 'ਚ ਕਾਲੀ ਆ ਤਾਂ ਕਰਕੇ ਭਾਅ ਜੀ ਛੇਤੀ ਛੇਤੀ ਚੱਲ ਚੱਲੇ। ਚੰਗਾ ਫਿਰ, ਓਕੇ ਭਾਅ ਜੀ, ਚੰਗਾ ਸਾਹਿਬ, ਵਧੀਆ ਹੋ ਗਿਆ। ਹਾਂਜੀ ਹਾਂਜੀ, ਬਹੁਤ ਵਧੀਆ, ਅਤੇ ਮਿਲਦੇ ਹਾਂ ਕਿਸੇ ਨੇ ਵੀਡੀਓ ਬਣਾਉਣ, ਕਿੱਦਣ ਆਵਾਂ ਫਿਰ ਮੈਂ? ਜਵਾਬ ਨਹੀਂ ਦਿੱਤਾ, ਸ਼ੀਸ਼ਾ ਬੰਦ ਕਰਤਾ, ਨਾਲੇ ਗਿਫਟ ਦੇਵਾਂਗੇ, ਮਤਲਬ ਹਾਂਜੀ ਕੱਲ੍ਹ ਸ਼ਾਮੀ ਅਤੇ ਜਾਂ ਫਿਰ ਪਰਸੋਂ ਵੀਡੀਓ ਬਣਾਉਣ, ਅਤੇ ਨਾਲੇ ਉਹ ਕਰ ਲਾਂਗੇ, ਹੈ ਨਾ? ਬਾਏ ਬਾਏ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਭਾਅ ਜੀ ਹੁਣੇ ਚੱਲ ਗਏ ਆਪਣੇ ਘਰ, ਅਨਮੋਲ ਰਹਿ ਗਏ ਮੇਰੇ ਕੋਲ, ਸਾਡੀ ਸੜਕ ਨਹੀਂ ਬਣਦੀ ਯਾਰ, ਸੜਕ ਸਾਡੀ ਟੁੱਟੀ ਹੈ। ਚਲੋ ਜੀ, ਹੁਣ ਤਾਂ ਬਜਰੀ ਪੈ ਗਈ ਜੀ। ਮਨਵੀਰ ਭਾਅ ਜੀ ਹੁਣੇ ਚੱਲ ਗਏ ਆ, ਮੈਂ ਚੇਂਜ ਕਰ ਲਿਆ, ਅਨਮੋਲ ਨੇ ਪਰਨਾ ਦੋਹਰੇ ਬੰਨ ਲਿਆ, ਅਤੇ ਹੁਣ ਆਪਾਂ ਚੱਲੇ ਹਾਂ ਗੁਰਦਾਸਪੁਰ ਥੋੜ੍ਹਾ ਜਿਹਾ ਕੰਮ, ਅਤੇ ਨਾਲੇ ਕੁਛ ਖਾ ਪੀ ਕੇ ਆਉਂਦੇ ਹਾਂ। ਲਓ ਜੀ, ਸ਼ਹਿਰ ਆਪਾਂ ਆ ਗਏ ਹਾਂ, ਅਤੇ ਮੁੰਡੇ ਸਾਡੇ ਨੇ ਪਤਾ ਨਹੀਂ ਕਿੱਥੋਂ ਸੁਣ ਲਿਆ ਵਾ ਚੀਜ਼ ਸੈਂਡਵਿਚ, ਅਤੇ ਕਹਿੰਦਾ ਵੀ ਮੈਂ ਚੀਜ਼ ਸੈਂਡਵਿਚ ਖਾਣਾ, ਅਤੇ ਹੁਣ ਲੱਗੇ ਆਪਾਂ ਚੀਜ਼ ਸੈਂਡਵਿਚ ਖਾਣ, ਔਡਰ ਕੀਤਾ ਆ, ਔਡਰ ਆਉਂਦਾ ਫਿਰ ਤੁਹਾਨੂੰ ਬਤਾਉਂਦੇ ਹਾਂ। ਆਈ ਗੱਲ, ਵੈਰੀ ਗੁੱਡ, ਸਵਾਦ ਆ, ਪੱਕੀ ਗੱਲ, ਇਹ ਸੈਂਡਵਿਚ ਹੋ ਗਿਆ ਕੰਪਲੀਟ, ਅਤੇ ਇਹ ਮੁੰਡੇ ਕੋਲ ਖਾਧੇ ਵੀ ਜਾਣੇ, ਬਹੁਤ ਜ਼ੋਰ ਲਾ ਕੇ ਖਾਣੇ, ਖੜਾ ਖੜਾ।